वेलकम बैक जी। मून साहब ये दसो कि कणक की भुगतान के वेले आके आड़ती क्यों भैड़े लग पेंदे ने लगन लग पेंदे ने। दूजी गल मतलब असी जे स्टैटिस्टिक्स डाटा की गल्ला करिए जो मेरे इलम के मुताबिक एक जिम्मेदार छोटे छोटे साढ़े पंजाब के बिल्कुल जिम्मेदार जड़े ने तो बड़ी मुश्किल ना अपनी रोटी कढ़न डे ने। जरात क्या सौखी रह गई जी करनी नहीं जो छोटा जिम्मेदार है वह तो पिसदा जाता है ना इस सारे काम के ऊन एक पांच या दस किले का एक जिम्मेदार है उन्हें अगर थ्रैशर भी अज लानी है ना उन्हें आड़ती को तेल के पैसे ले जाने उसके को इन्नी भी सकत है आखिरी महीने जिनी रह जाती कि वह अपने को तेल भी अपना बाल लवे थ्रैशर का फिर उसके कोई चीज़ भी नहीं हैगी भी अगर अपना नहीं कोई कर सकता कैरिज का वह भी उन्हें सानू कहना जी मैनू को अपना किराए से ट्राली करा दौ कोई अपना होर मजदा करा दौ कोई भी चीज़ जी मंडी लै आए उन्हें आगे दूसरा साढ़ा ये है कि जो गवर्नमेंट साढ़े को नहीं लेंदी तो असं गंदम किनू दईए। हाँ अच्छा साढ़े दो चीज़ा ना एक तो जिम्मे गल हो रही है कि जनाब इस वे अज का भाव तुम दस 915 रुपये जी जी 1050 रुपये भाव है जी तो 950 रुपये खरीद 920-925-30 खरीदन डे हो सानू अज फ्लोर मिलन लाहौर भा दें भी इन्हें 940 रुपए अच्छा। मैं वो कसूर बैठा साडा कैरेज 15-16 रुपए खर्चा है तो 1% भी नहीं हूँ बचत आती पी ना जी 1% गवर्नमेंट देती होंगी यानी रेट दी एस्टैब्लिशमेंट इब्राहिम साहब गलती ये वे के जिम्मेदार सुबह फ्लोर मिला दे ना 1050 रुपए पा हाँ। असि अज कसूर मंडी च पा 1025 रुपए कर दे फ्लोर मिला ले 1050 आटा जदों बेचदे ने कैलकुलेशन करदे ने 1050 दा करन दे ने इब्राहिम साहब ते लेंदे 925-30 रुपए च ने 940 ही ने ये रुपये फिर देखो ना जां ते शायद सस्ती लभदी है पई अल्टीमेटली कंज्यूमर ने भी कुछ आ रहे सस्ते लभन वेखो फुटी 2200-1600-1800 चलदे जिथे भी चल गई जदों चुकी गई जिन्हां लोगों ने सस्ती फुटी खरीदी धागा बनया कपड़े बने सानू तो अं जो भी कपड़े लैन जाने हर रोज़ कपड़ा महंगा ही लभद कभी इतने एंड लैवल तक क्यों नहीं छाव अच्छा, जी शाह साहब ने गल की है ना मून शाह साहब ने दो गल्लां ने इहदियां बड़ियां मैं इस वास्ते रिपीट की 920 रुपये दे डे हो फिर तुसी फ्लोर मिला लैंदे हो 1050 वो साढ़े कोल तो 1050 हिसाब नाल लैंदे ने ये मून साहब वाली जिहड़ी गल है ना इहनूं अगे इस तरह लैके टुरने आ कि हकूमत महकमा खुराक पंजाब या सिंध ते बणिया सी कि छोटे किसान की मदद करेगा ठीक है लेकिन छोटे किसान की मदद का यह हाल है कि पंजाब दे विच कोई 40-41 लख खानदान ने जिहड़े ज़राअत करदे ने ठीक है 5000 पिंड दे विच बिखरे ने ठीक है ये 41000 दे विचों 35-36 लख खान 41 लख खानदान दे विचों 35-36 लख खानदान ने जिहड़ी 8 किले 10 किले 5 किले किला 12 किले तो जमीन घट है एक ठीक गल अच्छा हुण किला 2 किले वाला या 3 किले वाला जिहड़ी 60 मण कणक आउणी है 10-15-20 मण दे घर वास रख ली हुण 40 मणा वास्ते ते ओ मुछां नाल दाढ़ी ते दाढ़ी नाल मुछां वड्डी करन वाली गल है ओ ते नहीं लैके जांदा फूड दे और फूड वाले से मुमकिन है वैसे अच्छा मैं दसना मुमकिन फूड ने भी नहीं रहने दिता मुमकिन किस तरह हाँ। सिंध च खरीदारी करनी है सिंध फूड ने 15 लाख टन ठीक है ते खरीदारी मरकज उन्हें बनाए ने 375 ठीक है सिंध च ठीक है पंजाब ने करनी है 35 लाख टन ते सेंटर इथे भी 375 ही बनाए ने जनाब पंध इना घर छड़ो के कहिए किथे जाके आवे खराब हुंदा रहेगा ए भैड़वे जे पटवारी नूं 150 रुपया बोरी दा तेरा तेरे घरों भरीए ते जाए ते इह भरीए फिर घरों ही जाणी है अच्छा घरों भरी गई ते इह जाणे इहदा कम्म जाणे अच्छा दूजी मैं गल दसां ਤੁਸੀਂ ਫਲੋਰ ਮਿਲ ਵਾਲੀ ਜਿਹੜੀ ਗੱਲ ਕੀਤੀ ਹਾਂਜੀ ਭਾਈਆ ਅੱਜ ਪਹੁੰਚਦੀ ਪਈ ਆ ਲਾਹੌਰ ਪਹੁੰਚ 940 ਹਾਂਜੀ 950 ਵੀ ਨਹੀਂ 940 ਤੇ ਜੇ 940 ਹੋਏ ਤੇ ਇਹ ਪੌਣੇ 24 ਰੁਪਏ ਕਿਲੋ ਬਣਦੀ ਆ ਠੀਕ ਹੈ ਇਹ ਮਿਲ ਦੇ ਅੰਦਰ ਆ ਕੇ ਲੱਗ ਜਾਂਦੀ ਐ ਇਹਨੇ ਚ ਠੀਕ ਹੈ ਤੂੰ ਇਹ ਕਹਦਾ ਕਿ ਪੌਣੇ 24 ਨਹੀਂ 24 ਰੁਪਏ ਸਹੀ ਦੇ ਲੱਗਦੀ ਆ ਕੇ ਅੰਦਰ ਮਿਲ ਦੇ ਠੀਕ ਹੋ ਗਿਆ ਅੱਛਾ ਇਹਨਾਂ ਨੇ ਤਕਰੀਬਨ 20 ਤੋਂ 25 ਲੱਖ ਟਨ ਕਣਕ ਖਰੀਦਣੀ ਆ ਫਲੋਰ ਮਿਲਾਂ ਵਾਲੇ ਠੀਕ ਹੈ ਮਾਲ ਬੜਾ ਪੈਸੇ ਕੋਲ ਮਾਸ਼ਾਅੱਲਾ ਲਾਹੌਰ ਦੇ ਅੱਛਾ ਹੁਣ ਇਹ ਜਦੋਂ 24 ਰੁਪਏ ਵਾਲੀ ਲਈ ਆ ਕਣਕ ਹਾਂਜੀ ਤੇ ਇਹਦਾ ਆਟਾ ਵੇਚਣਾ ਇਹਨਾਂ ਨੇ 600 ਰੁਪਏ ਦੀ 20 ਕਿਲੋ ਵਾਲੀ ਬੋਰੀ 30 ਰੁਪਏ ਕਿਲੋ ਤੇ ਫੀ ਥੇਲਾ ਜਿਹੜਾ 100 ਮੈਦਾ ਕੱਢ ਕੇ ਪ੍ਰੀਮੀਅਮ ਕੱਢ ਕੇ ਸੂਜੀ ਕੱਢ ਕੇ ਵੱਡਾ ਮਾਲ ਕੱਢ ਕੇ ਅੱਛਾ ਜਦੋਂ ਇਹਦੇ ਵਿੱਚ 120 ਰੁਪਏ ਥੇਲੇ ਦਾ ਹੋ ਗਿਆ ਪ੍ਰੋਫਿਟ ਜੇ 6 ਰੁਪਏ ਹੋਏ ਤੇ ਜਨਾਬ 6 ਰੁਪਏ ਦੇ ਹਿਸਾਬ 120 ਰੁਪਏ ਗੁੱਠੀ ਬਟਣੇ ਸ਼ੁਰੂ ਹੋ ਜਾਣ ਤੇ ਫਲੋਰ ਮਿਲ ਵਾਲਾ ਕਿਸ ਨੂੰ ਲੱਗੇ ਆਉਣ ਦਿੰਦਾ ਲਹਾਜ਼ਾ
ਇਹ ਆਵੇਦਾ ਆਗਾ ਵਿਗੜਿਆ ਇਸ ਕਰਕੇ ਆ ਕਿ ਸਿਸਟਮ ਸਾਰੇ ਦੀ ਓਵਰਹਾਲਿੰਗ ਦੀ ਜ਼ਰੂਰਤ ਹੈ। ਹਾਂ ਇੱਕ ਚੀਜ਼ ਹੈ, ਗੌਰਮੈਂਟ ਇਹ ਕਰਦੇ ਕਿ ਹਰ ਸਾਲ ਅਸੀਂ ਕਹਿੰਦੇ ਰਹੀਏ ਕਣਕ ਦਾ ਰੇਟ ਵਧਾਓ, ਕਪਾਹ ਦਾ ਰੇਟ ਵਧਾਓ, ਇਹ ਰੇਟ ਵੱਧਦੇ ਗਏ ਨਾ ਤੇ ਇਹ ਪੈਦਾਵਾਰ ਨਹੀਂ ਵਧਣੀ, ਇਹ ਏਰੀਆ ਅੰਡਰ ਕਲਟੀਵੇਸ਼ਨ ਨਹੀਂ ਵਧਣਾ। ਅਸਲ ਬੁਨਿਆਦ ਇਹ ਹੈ ਕਿ ਜੇ ਭਾਰਤ 'ਚ 275 ਰੁਪਈਆਂ 'ਚ ਯੂਰੀਆ ਵਿਕਦੀ ਹੈ ਤੇ ਇੱਥੇ ਯੂਰੀਆ 1900 'ਚ ਕਿਉਂ, ਜੇ ਭਾਰਤ 840 ਰੁਪਈਆਂ 'ਚ ਡੀਏਪੀ ਵਿਕਦੀ ਹੈ। ਇੱਕ ਮਿੰਟ ਇੱਥੇ ਥੋੜੀ ਕਰੈਕਸ਼ਨ ਕਰ ਲਈਏ, ਤੁਸੀਂ 1900 ਕਹਿਤਾ ਹੈ ਸੁਧਾਰ ਦਿਓ ਬੰਦੇ ਹੋ, 1300 ਰੁਪਈਏ 'ਚ ਪਰਵੇਜ਼ ਲਾਈ ਸਾਹਿਬ ਨੇ ਸਾਰਿਆਂ ਨੂੰ ਦਿੱਤੀ ਹੈ ਯੂਰੀਆ ਮੰਗਾ ਕੇ, ਇਹ ਚੀਜ਼ਾਂ ਗਲਤ ਨਾ। ਨਹੀਂ ਤੁਹਾਡਾ ਇੱਕ ਯਾਰ ਸੀ ਸੁਣਿਆ MPA ਤੇ ਉਹ ਚੱਲਿਆ ਸੀ ਕਿਸੇ ਹੋਰ ਕੰਪਨੀ 'ਚ, ਕਿਸੇ ਹੋਰ ਕੰਪਨੀਆਂ ਬਣ ਗਈਆਂ ਨੇ ਅੱਜ ਕੱਲ੍ਹ, ਸਿਆਸੀ ਜਮਾਤਾਂ ਦੀ ਕੰਪਨੀਆਂ ਬਣ ਗਈਆਂ ਨੇ, ਕਿਸੇ ਹੋਰ ਕੰਪਨੀ 'ਚ ਤੁਰ ਚੱਲਾ ਸੀ ਤੇ ਕਿਸੇ ਨੇ ਉਹਨੂੰ ਕਿਹਾ ਤੈਨੂੰ 20,000 ਬੋਰੀ ਦੀ ਚਿੱਟ ਮਿਲਣ ਲੱਗੀ ਆ ਤੇ ਉਹਨੇ ਕਿਹਾ 4 ਕੁ ਦਿਨ ਰੁਕ ਜਾਂਦੇ ਆ, 300 ਰੁਪਈਏ ਬੋਰੀ ਦੇ ਹਿਸਾਬ ਵਿੱਚ ਜੇ ਅਗਰ ਰੁਪਈਆ ਕੋਈ 10-20 ਲੱਖ ਲੱਭ ਜੇ ਤੇ ਅਸੀਂ ਆ ਹਫ਼ਤਾ ਬਾਅਦ 'ਚ ਜੁਆਇਨ ਕਰ ਜਾਂਗੇ। ਜਦੋਂ ਇਹੋ ਜਿਹੀਆਂ ਸੋਚਾਂ ਆ ਜਾਣ ਨਾ, ਇਹ ਪਰਵੇਜ਼ ਲਾਈ ਸਾਹਿਬ ਮੋਹਤਰਮ ਨੇ ਕੀਤੀ, ਬਹੁਤ ਵੱਡਾ ਬੇੜਾ ਗਰਕ ਕੀਤਾ। ਇਹਨਾਂ ਦੇ ਬਾਬੂ ਨੇ ਇਸਲਾਮਾਬਾਦ ਬੈਠੇ ਨੇ, ਪ੍ਰੋਡਕਸ਼ਨ ਦਾ ਜਿਹੜਾ ਇਹਨਾਂ ਸੈਕਟਰੀ ਹੈ ਔਰ NFML ਦੇ MD ਨੇ, ਬੜਾ ਵੱਡਾ ਚੋਰ ਸੀ, ਬੜੀ ਵੱਡੀ ਚੋਰੀ ਕੀਤੀ, ਜਾਲੀ ਸ਼ਨਾਖਤੀ ਕਾਰਡ ਲਿਆ ਕੇ 1000-1000 ਬੋਰੀ ਦਿੱਤੀ, ਜਿਹਦੀ 1000 ਬੋਰੀ ਦਿੱਤੀ, ਜਿਹਦੀ ਸ਼ਨਾਖਤੀ ਕਾਰਡ ਲਿਆ ਕੇ, ਉਹ ਜ਼ਿਮੀਦਾਰ ਤੇ ਦੂਰ ਦਾ ਨਾਂ ਹੈ, ਉਹ ਕਿਤੇ ਆਲੂ ਵੇਚਦਾ ਫਿਰਦਾ ਰੇਹੜੀ ਦੇ ਉੱਤੇ। ਲਿਹਾਜ਼ਾ ਇਹੋ ਜਿਹੇ ਡਾਕੇ ਤੇ ਪਏ ਔਰ ਅੱਜ ਜਿਹੜੇ ਡਾਕੇ ਪੈਣ ਡਏ ਨੇ, ਮੇਰੇ ਇੱਕ ਅੰਦਾਜ਼ੇ ਦੇ ਮੁਤਾਬਕ ਕਈਆਂ ਲੋਕਾਂ ਨੇ ਰੂਈ ਲਈ ਸੀ ਵੇਚ ਦਿੱਤੀ ਹੈ, ਕਈਆਂ ਲੋਕਾਂ ਨੇ ਚੌਲ ਲੱਗੇ ਸੀ ਵੇਚ ਦਿੱਤੇ। ਤੁਹਾਨੂੰ ਪਤਾ ਚੌਲ ਅਸੀਂ ਮੁੰਜੀ ਜ਼ਰੀਲ ਹੋ ਕੇ ਵੇਚੀ, ਅੱਜ ਚੌਲ ਦਾ ਰੇਟ ਅਸਮਾਨ ਤੇ ਚਲਾ ਗਿਆ, ਅਸੀਂ ਕਪਾਹ ਜ਼ਰੀਲ ਹੋ ਕੇ ਵੇਚੀ, ਅੱਜ ਕਪਾਹ ਦਾ ਰੇਟ ਅਸਮਾਨ ਤੇ ਚਲਾ ਗਿਆ। ਔਰ ਮੈਂ ਤੁਹਾਨੂੰ ਇੱਕ ਹੋਰ ਅਰਜ਼ ਕਰਦਿਆਂ ਹੁਣ ਕਿ ਇਹ ਸਾਰਿਆਂ ਨੇ ਕਪਾਹ ਵੇਚ ਕੇ ਨਾ ਤੇ ਚੌਲ ਵੇਚ ਕੇ, ਤੇ ਮੈਂ ਕਿਸੇ ਨੂੰ ਪੁੱਛਿਆ ਯਾਰ ਤੁਸੀਂ ਬੜੀ ਕਾਲ 'ਚ ਹੋ ਤੇ ਖਾਲੀ ਕਰਾਉਣ ਡਏ ਔਰ ਆਪਣੇ ਜਿਹੜੇ ਨੇ ਗੋਦਾਮ ਸ਼ਦਾਮ, ਉਹ ਕਹਿਣ ਲੱਗੇ ਕਣਕ ਦਾ ਸੀਜ਼ਨ ਆ ਗਿਆ, ਬੜੇ ਬੜੇ ਵੱਡੇ। ਮੈਂ ਕਿਹਾ ਯਾਰ ਕਣਕ ਦਾ ਸੀਜ਼ਨ ਆ ਗਿਆ, ਕਹਿਣ ਲੱਗੇ ਆਹੋ ਆਪਣੇ ਕੋਈ ਰਿਸ਼ਤੇਦਾਰ ਨੇ ਫੂਡ 'ਚ, ਤੇ ਉਹਨਾਂ ਨੇ ਕਿਹਾ ਪੈਸੇ ਪੂਸੇ ਇਕੱਠੇ ਕਰ ਲਓ, ਜੇ ਅਗਰ 50-50,000 ਜਾਂ 10-10,000 ਮਣ ਕਣਕ ਵੀ ਇਕੱਠੀ ਕਰ ਲੈਣੀ ਹੈ, ਇਹ ਲੱਭਣੀ ਹੈ ਸਾਨੂੰ 920 'ਚ, 930 'ਚ, 940 'ਚ, ਇਹ ਜਦੋਂ ਸੀਜ਼ਨ ਜਾਣਾ ਮੁੱਕ ਬਾਰਦਾਨਾ ਸਾਡੇ ਆ ਜਾਣਾ ਅੰਦਰ, ਤੇ ਅਸੀਂ ਭਰ ਕੇ 1050 'ਚ ਸਪਲਾਈ ਕਰਕੇ ਤੇ ਰੁਪਈਆ ਹਕੂਮਤ ਪੰਜਾਬ ਨੂੰ 7 ਤੋਂ ਲੱਗ ਕੇ 10 ਅਰਬ ਦਾ ਟੀਕਾ ਲੱਗਣਾ। ਅਗਰ ਵਜ਼ੀਰ ਆਲਾ ਸਾਹਿਬ ਸੁਣਦੇ ਪਏ ਨਾ ਗੱਲ, ਇਹ 7 ਤੋਂ ਲੱਗ ਕੇ 10 ਅਰਬ ਦਾ ਜਿਹੜਾ ਟੀਕਾ ਇਹਨੂੰ ਬਚਾ ਲੈਣਾ, ਜੇ ਇਹਨਾਂ ਨੇ ਨਾਰਾ ਮਾਰਿਆ ਨਾ ਛੋਟੇ ਕਿਸਾਨ ਦਾ, ਤੇ ਫਿਰ ਛੋਟੇ ਕਿਸਾਨ ਦੀ ਖਰੀਦਦਾਰੀ ਵੱਲ ਜਾਣ। ਜੇ ਇਹਨਾਂ ਨੇ ਕੱਲ ਨੂੰ ਦਰਵਾਜ਼ੇ ਖੋਲ੍ਹ ਕੇ 7-8 ਅਰਬ ਰੁਪਈਆ ਦੇਣਾ, ਔਰ ਸੋਚ ਇਹ ਰੱਖਣੀ ਹੈ ਕਿ ਮਰਕਜ਼ ਨੇ ਖਾਦ 'ਚ ਲੁੱਟ ਪਵਾਈ ਹੈ, ਅੱਗੋਂ ਇਲੈਕਸ਼ਨ ਆਉਂਦੇ ਨੇ ਤੇ ਅਸੀਂ ਕਣਕ 'ਚ ਲੁੱਟ ਪਾਉਣੀ ਹੈ, ਤੇ ਫਿਰ ਰਿਆਸਤ ਦੀ ਤੇ ਕਿਸੇ ਨੂੰ ਫਿਕਰ ਨਹੀਂ ਨਾ ਹੈਗੀ, ਨਾ ਕਿਸਾਨ ਦੀ ਫਿਕਰ ਤੇ ਨਾ ਰਿਆਸਤ ਦੀ ਫਿਕਰ। ਅਗਰ ਦੋਵਾਂ ਨੂੰ ਰਿਆਸਤ ਦੀ ਤੇ ਇਹਦੀ ਫਿਕਰ ਹੈਗੀ, ਤਾਂ ਹੀ ਤੇ ਮੈਂ ਕਹਿੰਦਾ ਕਿ ਪੀਪਲ ਪਾਰਟੀ ਨੂਨ ਜਾਂ ਤਹਿਰੀਕੇ ਇਨਸਾਫ਼ ਨੂੰ ਵੋਟ ਨਾ ਦਿਓ।